वाहेगुरु जी का खालसा वाहेगुरु जी की फतेह। परमात्मा अगे अरदास है कि तुसी हमेशा खुश रहो, तंदुरुस्त रहो, चढ़दियां कलां दे विच रहो जी। सो बाबे नानक दी अपार कृपा होई है उन्होंने सदका, उन्होंने जे मनदे हैं जां उन्होंने नाम से अरदास करके लोगों का भला मंगदे हैं तो किसी ना किसी की दुआ सानू अज लग गई, असी मलेशिया पहुँच गए। सब तो वड्डी गल तां इह है, लेकिन जो मलेशिया दे विच असी पैर रखिया इमीग्रेशन वालिआं ने साडे नाल जो जो कीती दसणगे मेरे मित्र भी साडे नाल की हुई है। सब तो पहला मिलो जी छोटे वीर नूं, मेरे नूं जितेंद्र सिंह नूं। वाहेगुरु जी का खालसा वाहेगुरु जी की फतेह। सब तो पहला वीर दा कहिंदा धन्नवाद करना सी करमजीत सिंह मलेशिया वाले संधा जी दा, करमजीत सिंह संधा जी दा रीजन क्योंकि उन्होंने साडी वड्डी हैल्प कीती सानू एयरपोर्ट तो लिया करके, सानू मतलब कि कहण दा भाव वधिया होटल दे विच वड्डे होटल दे विच खाना खिलाया, जो साडे मना दी चॉइस थी सारी पूरी करी, मतलब कि एक बार इन्नी की इज्जत करी उन्होंने सारी थकावट ही लगी उत्थे, जिहड़ी दिन दी सारी हरासमेंट हुई भी सी सारी दी सारी फतेह हो गया काम। ठीक है जी, ते हुण मिलाउणा जी थोनू मैं गुरप्रीत सिंह जी नूं। गुरप्रीत सिंह खड़े ने सामणे। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਉੱਚੀ ਬੋਲੋ ਸਾਰਿਆਂ ਨੂੰ, ਸਤਿ ਸ੍ਰੀ ਅਕਾਲ। ਤੇ ਅੱਜ ਪਹੁੰਚ ਗਏ ਆਪਾਂ ਮਲੇਸ਼ੀਆ, ਪਰ ਪਹੁੰਚੇ ਬਹੁਤ ਖੱਜਲ ਖਵਾਰ ਹੋ ਕੇ। ਇਹਦੇ ਬਾਰੇ ਮੈਂ ਕਹਿੰਦਾ ਆਪਾਂ ਦੱਸੇ ਨਾ ਦੀਏ ਕਿ ਪਹਿਲਾਂ ਰੂਮ ਦਿਖਾ ਦੀ, ਜਿਹੜੇ ਰੂਮ ਚ ਦਿਖਾ ਦੀ ਪਹਿਲਾਂ ਰੂਮ ਦਿਖਾ ਦੇ, ਇਹ ਦੱਸਦੇ ਆ ਵੀ ਕਾਰਨ ਕਿਆ ਤਾ, ਕੀ ਰੀਜ਼ਨ ਹੋਇਆ ਆਪਾਂ ਨੂੰ ਨੀ। ਅੱਜ ਤਕਰੀਬਨ ਉੱਥੇ 10-15 ਇੰਡੀਅਨ ਉਹਨਾਂ ਨੇ ਵਾਪਸ ਮੋੜ ਤੇ, ਜਿਹੜੇ ਕੋਈ ਰਹਿਣ ਨੀ ਤੇ ਆਏ, ਸਿਰਫ ਘੁੰਮਣ ਆਏ ਤੇ, ਬਿਲਕੁਲ ਉਹ ਥਾਈਲੈਂਡ ਐਰਾ ਵਗੈਰਾ ਘੁੰਮ ਕੇ ਆਏ ਸੀ। ਉਹ ਗੱਲ ਨੂੰ ਕਲੀਅਰ ਕਰਾਂਗੇ ਤੇ ਹੁਣ ਕੀ ਕੀ ਆਪਾਂ ਆਉਂਦੇ ਸਾਰ ਦੇਖੋ ਐਂਟਰੀ ਹਾਂ ਇੱਥੇ ਨੂੰ ਕਰੀ ਸੀ ਰੂਮ ਦੇ ਵਿੱਚ, ਹੈ ਨਾ, ਕਹਿਣ ਦਾ ਬਾਅਦ ਬਾਹਰਲੇ ਪਾਸੇ ਤੇ ਦਿਖਾ ਦਿੰਦਾ ਤੁਹਾਨੂੰ ਥੋੜਾ ਜਿਹਾ ਤੇ ਹੈ ਬਾਹਰ ਨੇਰਾ ਜੀ ਹੁਣ ਐਵੇਂ ਤੁਹਾਨੂੰ ਦੱਸਿਓ ਐਗਜ਼ਿਟ ਉਹ ਐਮਰਜੈਂਸੀ ਐਗਜ਼ਿਟ ਹੈ ਇਹਦਾ। ਓਕੇ ਮੈਂ ਪੜ੍ਹ ਲਿਆ ਰਹੇ ਮੈਂ ਸਿੱਖ ਲਿਆ। ਓਕੇ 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 ਤੇ ਸਾਨੂੰ ਜਿਹੜਾ ਰੂਮ ਮਿਲਿਆ ਹੈਗਾ ਉਹ 5060 अलमारी खुली डुली, इतने गिले सुके कपड़े जिकने टंगने टंग एन नजारे लो। ये होटल का नाम की है, मैट्रो मैट्रो बुकेट, मैट्रो बुकेट है ना, कुआलालंपुर है ना। हाँ चलो ओ देखो जी, पंजाबियों की शान सब तो बड़ी गल हैगी है भी चाह, चाह का ए टू जेड सारा कुछ रखा वा उन्होंने, भी कि चाह पीनी है। ये लिफ्टन की चाह पई है, कॉफी भी पई है, शुगर भी पई है, ते साढ़े वास्ते 3 कप ते 3 पानी दियां बोतलां। ओह वाह कमाल गलबात है भाई जी, धन्नवाद है। अच्छा इहदे विच हां अच्छा इहदी स्पेशल और लाइट भी है, लाइट तो हैगी उन्हें। हाँ हाँ ना लाइट तो हैगी है, बिच नो स्मोक गई है, साढ़े कोई नहीं जी है, वेरी गुड। तो उस तो बाद चलो वाकई सही गल है, शीशा अपना खड़के अपन शक्ल खुद देखो, जे मेरा जितना मेरा ढिड मोटा लगता है भी मैं घट करा थोड़ा जा किनू आए जे करके, मतलब घट कंट्रोल करना जी बस। हूँ मैं मैंने 2 दिक्कत पैदा हो गई भी, एक मैं ढिड अच्छा इतने मलेशिया के ढिड देखने मिले लोग थोड़े थोड़े बर बट हाँ तो दिखे उत्थे नहीं दिखे जमा ही, दूसरे पास अपने सिंगापुर च, सिंगापुर के ए लगी कि भी स्लिम मैन, महा भी घर जाके तो यह काम करना ही पैना, अज एक अंग्रेजी ने पंगा पाया नहीं। हाँ असल च तू मोटा ए चीज का फायदा बहुत आ, हुण असी 1-2 रोटियां खांदे ते सानू भुख लग जांदी थी, तू नठिया फिरे नहीं घूमन नी आए बुरे हाल साडे दा घर किलोमीटर पता नहीं था लगता, असि
बाथरूम भी यार साफ सुथरा यार बाथरूम है देखता मैं क्या क्या रखा वा अच्छा उठे सिंगल बेड ਵਿੱਚ ਪੰਗਾ ਪਿਆ ਕੱਢੀ ਯਾਰ ਅੱਛਾ ਸਿੰਗਲ ਉਹ ਤਾਂ ਬਾਅਦ ਉਹ ਤਾਂ ਮੈਂ ਦੱਬ ਲਿਆ ਉਹ ਤਾਂ ਦੱਬ ਲਿਆ ਟੌਸ ਪੈਣਾ ਟੌਸ ਜਦੋਂ ਕੋਈ ਟੌਸ ਪੈਣਾ ਟੌਸ ਪਾ ਠੀਕ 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 ਅੱਛਾ ਐ ਸਾਫ ਅੱਛਾ ਉਹ ਵੀ ਹੈਗਾ ਇਹ ਤਾਂ ਉੱਥੇ ਵੀ ਮਿਲੇਗਾ ਆਪਾਂ ਨੂੰ ਡਰਾਇਲ ਆਪਾਂ ਤਾਂ ਲੋਡ ਨਹੀਂ ਹੁੰਦੀ ਲੋਡ ਆ ਨਾ ਮੈਨੂੰ ਲੋਡ ਪੈ ਜੇਗਾ ਤੇ ਇੱਥੇ ਹੈਗੇ ਜੀ ਸਾਬਣ ਰੱਖੇ ਵੀ 3-4 ਤੇ ਆਹ ਕੀ ਚੀਜ਼ ਆ ਬਾਬੇ ਇਹ ਹੈਗੇ ਅਲੱਗ ਅਲੱਗ ਜਿਵੇਂ ਇਹ ਸ਼ੈਂਪੂ ਹੈ ਇਹ ਵੀ ਸ਼ੈਂਪੂ ਹੈ ਇਹ ਵੀ ਸ਼ੈਂਪੂ ਤਿੰਨ ਬੰਦੇ ਸ਼ੈਂਪੂ ਕਰੋਗੇ ਸਿਰ ਆਹ ਬੋਡੀ ਵਾਸ਼ ਅੱਛਾ ਬੋਡੀ ਵਾਸ਼ ਵਿੱਚ ਇਹ ਸਾਰਾ ਇਹ ਮਤਲਬ ਸੋਪ ਵੀ ਇਹਦੇ ਵਿੱਚ ਹਾਂ ਨਾ ਸੋਪ ਤਾਂ ਹੈਗੇ ਇਹ ਮੈਂ ਦੱਸਦਾ ਹਾਂ ਇਹ ਠੀਕ ਆ ਉਦਾਂ ਸਾਫ ਸਫਾਈ ਤੋਂ ਸੁਣੀ ਹੈ ਰੱਖਿਆ ਹੈ ਬ੍ਰਸ਼ ਬ੍ਰਸ਼ ਕਰਨੇ ਬ੍ਰਸ਼ ਹਾਂ ਮਤਲਬ ਕੁਰਲੀ ਵਗੈਰਾ ਕਰਨੀ ਕਹਿਣ ਦਾ ਉੱਥੇ ਆਪਾਂ ਨੂੰ ਡੈਂਟਲ ਬਾਕੀ ਇੱਧਰ ਮਿਲੀ ਸੀ ਕਿ ਇੱਥੇ ਡੈਂਟਲ ਕਿੱਟ ਕੋਈ ਨਹੀਂ ਹੈਗੀ ਹਾਂ ਉਹ ਆਪਾਂ ਲੱਤੇ ਹੋਏ ਨਵੇਂ ਉਹ ਮੈਂ ਪਏ ਆ ਨਵੇਂ ਪਏ ਆ ਉਹ ਆਪਣੇ ਕੋਲ ਨਵੇਂ ਪਏ ਆ ਤੇ ਚਲੋ ਇਹਦੇ ਵਿੱਚ ਬਾਕੀ ਤਾਂ ਤੁਹਾਨੂੰ ਡਿਪਾਰਟ ਕਾਹਨੂੰ ਦਿਖਾਉਣਾ ਉਧਰਲੇ ਪਾਸੇ ਬਾਕੀ ਦਾ ਤੇ ਉਹਦੇ ਬਾਅਦ ਵਿੱਚ ਤੁਹਾਨੂੰ ਇੱਕ ਹੋਰ ਖਾਸੀਅਤ ਦੱਸਦੇ ਆ ਇੱਥੇ ਤੇ ਆਹ ਤਾਂ ਤੁਸੀਂ ਦੇਖ ਹੀ ਲਿੱਤਾ ਸਾਰਾ ਕੁਝ ਸਾਹਮਣੇ ਇੱਕ ਆਹ ਖੋਲ ਕੇ ਦਿਖਾਈ ਟਾਕੀ ਖੋਲੀ ਮਾੜੀ ਜਗ੍ਹਾ ਇੱਕ ਵਿਊ ਤੁਹਾਨੂੰ ਸਪੈਸ਼ਲ ਦੇਣਾ ਸੀ ਚਮਚੇ ਦੇਖ ਲਿਆ ਸੀ ਦੇਖ ਲਏ ਦੇਖ ਲਏ ਦੇਖ ਲਏ ਅੱਛਾ ਐਂ ਖੋਲਣੇ ਵਾਲਾ ਕੰਮ ਹੈ ਉਹ ਨਾ ਗਿਰ ਜਾਵੇ ਕਿਤੇ ਨਹੀਂ ਅਸੀਂ ਤਾਂ ਨਹੀਂ ਗਿਰਦੇ ਖੜ ਜਾ ਹੁਣ ਇੱਥੇ ਦੇ ਆਪਾਂ ਥੱਲੇ ਨੂੰ ਹੱਥ ਕਰਕੇ ਦਿਖਾ ਮਾੜੇ ਸਾਈਡ ਤੋਂ ਕਰਕੇ ਦਿਖਾਉਣਾ ਉਹ ਖੜ ਜਾ ਇੱਥੇ ਹੀ ਦਿਖਾ ਦੇਣਾ ਆਪਾਂ ਨੇ ਉਰੇ ਤੇ ਜੀ ਸਾਫ ਬੱਲੇ ਬੱਲੇ ਕਿੱਡੇ ਕਿੱਡੇ ਹੋਟਲ ਦਿਖਦੇ ਆ ਸਾਨੂੰ ਬਾਈ ਹੁਣ ਨੇਰੇ 'ਚ ਸ਼ਾਇਦ ਤੁਹਾਨੂੰ ਕੁਝ ਦਿਖੇ ਨਾ ਦਿਖੇ ਇਹਦੇ ਬਾਰੇ ਅਸੀਂ ਕਹਿ ਨਹੀਂ ਸਕਦੇ ਦਿਨ ਦੇ ਵਿੱਚ ਤੁਹਾਨੂੰ ਦਿਖਾ ਦਾਂਗੇ ਉਰੇ ਤਾਂ ਸਾਰਾ ਕੁਝ ਹੈ ਨਾ ਸੋ ਹੁਣ ਆਪਾਂ ਬੰਦ ਕਰੀਏ ਕਿਉਂਕਿ ਅਸੀਂ ਏ ਸੀ ਚਲਾ ਛੱਡਿਆ ਹੋਇਆ ਏ ਸੀ ਕਰਕੇ ਸਾਨੂੰ ਫਿਰ ਥੋੜ੍ਹਾ ਜਿਹਾ ਉਹ ਕਰਨਾ ਪੈਣਾ ਹੈਗਾ ਅਤੇ ਇਹਦੇ ਵਿੱਚ ਆਏ ਹਾਂ ਇੱਥੇ ਇਹ ਬੰਦ ਹੁੰਦੇ ਆ ਸਪੈਸ਼ਲ ਜੀ ਕਰਕੇ ਆਉਂਦਾ ਜੇ ਨੋਰਮਲ ਜਿਹਾ ਕਰਨਾ ਹੈ ਜੇ ਦੂਏ ਦਾ ਡਾਇਰੈਕਟ ਪੂਰਾ ਕਰਨਾ ਤਾਂ ਪੂਰਾ ਵੀ ਹੋ ਜਾਣਾ ਹੈ ਨਾ ਇਹੋ ਜਿਹਾ ਰੂਮ ਚਾਹੀਦਾ ਹੈ ਨਾ ਮੈਂ ਤਾਂ ਕਹਿੰਦਾ 2 ਮੰਜ਼ਿਲਾ ਮੈਂ ਮਕਾਨ ਪਰ ਨੂੰ ਹੋਰ ਸੱਤ ਗਈ ਅੱਛਾ ਇਹ ਕੱਪੜੇ ਤਾਂ ਉੱਥੇ ਰੱਖਣਾ ਹੁਣ ਇਹ ਤਾਂ ਗੱਲ ਥੋੜੀ ਸੋਲਾ ਨਹੀਂ ਕਿਆ ਚੀਜ਼ ਆ ਪਹਿਲਾਂ ਨਾ ਆਹ ਇਹਦੇ ਪਰ ਲੈਪਟਾਪ ਰੱਖਣਾ ਵੀ ਮਤਲਬ ਜੇ ਵਰਕਿੰਗ ਕਰਨਾ ਮੇਰਾ ਬੈਠ ਕੇ ਕੰਮ ਕਰੂਗਾ ਹੁਣ ਓ ਯੂ ਆਰ ਰਾਈਟ ਇਹ ਤੇਰੇ ਵਾਸਤੇ ਸਪੈਸ਼ਲ ਉਹਨੂੰ ਪਤਾ ਲੱਗ ਗਿਆ ਵਾਕਈ ਲਓ ਜੀ ਗੰਦ ਥੋੜਾ ਜਿਹਾ ਅਸੀਂ ਫੇਰ ਪਾਉਣਾ ਸ਼ੁਰੂ ਕਰਤਾ ਬਰਫ ਜੰਮੀ ਹੋਈ ਵਿੱਚ ਹੈਗਾ ਕੂਲਿੰਗ ਤਾਂ ਹੋਏ ਵੀ ਓਕੇ ਤੇ ਉਸ ਤੋਂ ਬਾਅਦ ਦੇ ਵਿੱਚ ਜੀ ਸਾਡੇ ਬਾਕੀ ਇਹਦੇ ਮੈਂ ਬੈਠ ਕੇ ਹਾਲ ਦੇਖਿਆ ਨੀ ਉਹੀ ਆ ਗੱਦੇ ਦੋ ਡੇਢ ਗਿੱਠ ਦੋ ਗਿੱਠ ਵਾਲੇ ਬਾਕੀ ਇਹਨਾਂ ਨੇ ਲਾਇਆ ਵਾ ਜੀ ਉਰੇ ਬਹੁਤ ਵਧੀਆ ਚੀਜ਼ ਗੱਲਬਾਤ ਬਣੀ ਵੀ ਆ ਪੂਰੀ ਮੈਟਰੋ ਵਾਲੇ ਨੇ ਆਪਣਾ ਹੀ ਮੈਟਰੋ ਲਿਖ ਕੇ ਉੱਪਰ ਅਤੇ ਉਹ ਕੀਤਾ ਹੋਇਆ ਫੋਨ ਕਹਿੰਦੇ ਐਵਰੀ ਕਿਆ ਹੁੰਦਾ ਵੀ ਐਵਰੀ ਚੀਜ਼ ਦੀ ਲੋੜ ਪੈ ਗਈ ਤੁਹਾਨੂੰ ਮੈਨੂੰ ਅੰਗਰੇਜ਼ੀ ਘੱਟੇ ਆਉਂਦੀ ਯਾਰ ਹੈਂ ਐਵਰੀ ਚੀਜ਼ ਹੈ ਐਨੀਥਿੰਗ ਕੋਈ ਵੀ ਚੀਜ਼ ਨੂੰ ਕਿਆ ਕਹੂੰਗਾ ਐਨੀਥਿੰਗ ਕਹਿ ਦੇਣਾ ਐਨੀਥਿੰਗ ਚੀਜ਼ ਲਿਆ ਕੇ ਲੈ ਬਾਈ ਗੱਲ ਸੁਣੋ ਜੀ ਇੱਕ ਮੈਂ ਜਾ ਕੇ ਖੜ ਗਿਆ ਜੀ ਇਮੀਗ੍ਰੇਸ਼ਨ ਵਾਲਿਆਂ ਕੋਲ ਮੈਂ ਆਪਣੇ ਕਾਗਜ਼ ਦੇ ਰਿਹਾ ਸੀਗਾ ਜੀ ਉੱਥੇ ਹਰ ਮੈਂ ਕਾਗਜ਼ ਦੇਖਦੇ ਕਾਗਜ਼ੇ ਮੰਗਦਾ ਇੱਕ ਬੰਦਾ ਇਹਨਾਂ ਕੋਲ ਜਾ ਕੇ ਖੜ ਗਿਆ ਉਹ ਉੱਧਰ ਦੇ ਪਤਾ ਨਹੀਂ ਉਹਨੇ ਕਿਆ ਫੈਂਗ ਖੁੰਗ ਜੀ ਗੱਲ ਕਰੀ ਉਹ ਕਹਿੰਦਾ ਵੀ ਤੇਰੇ ਨਾਲ ਅਦਰ ਪਰਸਨ ਮੈਂ ਹਾਂ ਹਮ ਵੀ 3 ਪਰਸਨ ਕਹਿੰਦਾ ਉਹ ਮੈਨੂੰ ਉਂਗਲੀ ਜੀ ਕਰਕੇ ਕਿਹਾ ਮੈਂ ਹਾਂ ਹਾਂ ਉਹ ਮੇਰੇ ਵੀ ਸਾਥ ਆ ਵੀ ਚਲੋ ਮੈਂ ਆਪਣੇ ਉਹ ਹਲਾਈ ਜਿਹਦੇ ਸਾਡੇ ਤਿੰਨਾਂ ਦੇ ਪਾਸਪੋਰਟ 'ਚ ਇਕੱਠੇ ਕਰਕੇ ਉਹ ਭੇਜਤੇ ਸਾਈਡ ਪਰ ਸਾਡੀ ਜਿਹੜੀ ਮਤਲਬ ਟੈਕਸੀ ਹੈ ਉਹ ਵੀ ਆ ਗਈ ਵਾਪਸ ਉਹਨੇ ਤੇ ਦੇਖਿਆ ਡੀਕ ਡੀਕ ਕੇ ਵੀ ਕੋਈ ਗੱਲ ਬਣੀ ਨੀ ਹੈਗੀ ਹਨਾ ਤੇ ਹੁਣ ਅਗਲੀ ਗੱਲ ਤੁਸੀਂ ਜਤਿੰਦਰ ਤੁਸੀਂ ਸੁਣਾ ਦੋ ਥੋੜੀ ਜਿਹੀ ਬਸ ਉਸ ਤੋਂ ਬਾਅਦ ਕਿਆ ਹੋਇਆ ਅਸੀਂ ਉਹਦੇ ਕੋਲ ਗਏ ਜਿਹੜੇ ਇਮੀਗ੍ਰੇਸ਼ਨ ਆਫਿਸਰ ਬੈਠੀਆਂ ਸੀਗੀਆਂ ਉੱਥੇ ਉਹਨਾਂ ਨੂੰ ਜਾ ਕੇ ਅਸੀਂ ਆਪਣੇ ਪਾਸਪੋਰਟ ਚੈੱਕ ਕਰਾਏ ਸਾਰਾ ਕੁਝ ਚੈੱਕ ਕਰਾਇਆ ਕਹਿੰਦੇ ਮਨੀ ਚੈੱਕ ਕਰਾਓ ਠੀਕ ਹੈ ਮਨੀ ਚੈੱਕ ਕਰਾਉਣ ਲੱਗੇ ਸਾਡੇ ਕੋਲ ਜਿਹੜੇ ਅਸੀਂ 4-4 ਪੰਜ 500 ਰਿੰਗਲ ਲੈ ਕੇ ਗਏ ਸੀਗੇ ਕੋਲ ਮਨੀ ਤੜਾ ਕੇ
जद लग्या बोलन कहना गुरप्रीत सिंह जद एक कला कला बाल खड़ा हो गया गए अंग्रेजी चल पी महा मेरे को भी है मैं भी अपना मोबाइल कट लिया जे बिलकुल जब वीजा कार्ड दिखाया ना ओके ओके वीजा कार्ड कैन यू शो मी मैं यस मैं प्लीज प्रोवाइड अस इंटरनेट बिकॉज़ आवर नेटवर्क इज नॉट वर्किंग हियर बिल्कुल बिल्कुल उसके बाद असि गए बाहर जाके इंटरनेट कनेक्ट करया अपने अपनी एप्लीकेशन खोल के लिया के दिखाया जे दिखाया उन्होंने 20,000 ते ऊपर साडे को अमेरिकन कराया इथे सॉरी रिंगड पए आ वो देख के उन्हें अखां ने खुल्या खुलिया भी साडी मेरी भेजण काते लगे दे इन्हां नु भेजण काते लगे दे ओदा कहंदा एंजॉय मलेशिया एंजॉय मलेशिया बिल्कुल ते यार देखो जी साडे गल अज बहुत माड़ी होण वाली सीगी ती हो भी गई थी माड़ी बस बस थोड़े सारियां दे दुआवां दे नाल इंडियन मोड़े आ पर एक गल आ जिन्हें भी मलेशिया आउणा है टूरिस्ट वीजे हां एक तां अपने को घट्टो घट्ट 1500 रुपया करंसी उत्थे दी होणी चाहिए ठीक है उत्थे दी 1500 कंफर्म रिटर्न टिकट होणी चाहिए बिल्कुल बिल्कुल ते ਬਾਕੀ ਹੋਟਲ ਬੁਕਿੰਗ ਵੀ ਹੋਣੀ ਚਾਹੀਦੀ ਹੈ ਤੁਹਾਨੂੰ ਉਹਦਾ ਟੂਰ ਵਗੈਰਾ ਤੇ ਸਾਰਾ ਕੁਝ ਜਾਣੀ ਮਤਲਬ ਹੋਣਾ ਚਾਹੀਦਾ ਵੀ ਇਹਨਾਂ ਨੂੰ ਐ ਵੀ ਘੁੰਮਣੇ ਆਏ ਆ ਵਿਸ਼ਵਾਸ ਤੋਂ ਆਉਣਾ ਪੈਣਾ ਤੁਹਾਡੇ ਜਿੰਨੇ ਮਰਜ਼ੀ ਤਗੜਾ ਕਾਰੋਬਾਰ ਹੈ ਇੰਡੀਆ ਤੁਸੀਂ ਦਿਖਾ ਲਓ ਜੇ ਤੁਹਾਡੇ ਕੋਲ ਪੈਸੇ ਨਹੀਂ ਹੈ ਰਿੰਗੜ ਘੱਟ चलो ठीक है फिर हुण आए करदे आं ਜਾਣੀ ਅਸੀਂ ਤੁਹਾਨੂੰ ਦੱਸ ਲਈ ਅਸੀਂ ਦੁੱਖ ਭਰੀ ਕਹਾਣੀ ਅੱਜ ਪਹੁੰਚੇ ਅਸੀਂ ਮਲੇਸ਼ੀਆ ਹੱਸ ਹੱਸ ਕੇ ਦੱਸੀ ਹੈ ਹਾਂ ਦੁੱਖ ਭਰੀ ਕਹਾਣੀ ਅਸੀਂ ਹੱਸ ਹੱਸ ਕੇ ਦੱਸੀ ਹੈ ਸਪੈਸ਼ਲ ਥੈਂਕਸ ਫਿਰ ਸਾਡੇ ਵੀਰ ਜਿਗਣਾ ਨਾ ਇਹ ਬੰਦਾ ਆਪਾਂ ਫਸ ਸਕਦੇ ਹਾਂ ਜਿਗਣਾ ਆਪਾਂ ਕਈ ਵਾਰ ਅੰਗੈਲੀ ਕਰਦੇ ਹਾਂ ਵੀ ਸਾਡੇ ਕੋਲ ਕਾਰਡ ਕਰਮਜੀਤ ਵੀ ਹਾਂ ਬਾਈ ਚਾਂਸ ਆਪਾਂ ਕਾਰਡ ਲਿਆਉਂਦੇ ਨਾਰਮਲ ਆਪਣੇ ਨੈੱਟ ਨਾਲ ਨਾ ਸ਼ੋਅ ਕਰਦਾ ਨੈੱਟ ਬੈਂਕਿੰਗ 'ਚ ਨਾ ਸ਼ੋਅ ਕਰਦਾ
ਫਿਰ ਵੀ ਵਾਪਸ ਉਹਨਾਂ ਨੇ ਪ੍ਰੂਫ ਦੇਖਣਾ ਆਨਲਾਈਨ ਤੁਹਾਡਾ ਸ਼ੋਅ ਹੁੰਦਾ ਆਪਾਂ ਕਿਸੇ ਦਾ ਕ੍ਰੈਡਿਟ ਕਾਰਡ ਲੈ ਕੇ ਆ ਜਾਣੇ ਆ ਇੱਥੇ ਉਹ ਨਹੀਂ ਹਾਂ ਸ਼ੋਅ ਕਰ ਲਓ ਉਹਨਾਂ ਨੇ ਵਾਪਸ ਮੋੜਦਾ ਮੇਰਾ ਨਾਮ ਪ੍ਰਸ਼ੋਤਮ ਤਾਂ ਪ੍ਰਸ਼ੋਤਮ ਕਰਕੇ ਨੈਟ ਮੈਂ ਉਹਦੇ ਚ ਦੇਖਿਆ ਉਹਨੇ ਵੀ ਹਾਂ ਪ੍ਰਸ਼ੋਤਮ ਦੇ ਨਾਲ ਅਕਾਊਂਟ ਹੈ ਜਤਿੰਦਰ ਦਾ ਵੀ ਤੇਰਾ ਵੀ ਸਾਰਿਆਂ ਦੇਖਿਆ ਨਾ ਚਲੋ ਲਾਸਟ ਵਿੱਚ ਆਪਾਂ ਫਿਰ ਧੰਨਵਾਦ ਕਰਦੇ ਹਾਂ ਕਰਮਜੀਤ ਵੀਰ ਦਾ ਜਿਨ੍ਹਾਂ ਨੇ ਪਾਈ ਸਾਨੂੰ ਇੱਥੇ ਉਹਨਾਂ ਨੇ ਬਹੁਤ ਮਦਦ ਹਾਂ ਧੰਨਵਾਦ ਯਾਰ ਹਨਾ ਸਾਡੀ ਜਿਹੜੀ ਹਰਾਸਮੈਂਟ ਦੀ ਸਾਰੀ ਦੂਰ ਸਾਰੀ ਦੂਰ ਹੋ ਗਈ ਯਾਰ ਮੈਂ ਕਿਹਾ ਕਮਰੇ ਤੋਂ ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਚ ਰੱਖੇ ਦਿਨ ਦੁੱਗਣੀਆਂ ਰਾਤ ਚੌਗਣੀਆਂ ਤਰੱਕੀਆਂ ਬਖਸ਼ੇ ਸਾਡੇ ਵਲੌਗ ਨੂੰ ਏਦਾਂ ਹੀ ਪਿਆਰ ਦੇਈ ਜਾਓ ਤੇ ਆਪਾਂ ਦੱਸਾਂਗੇ ਜੋ ਵੀ ਐਕਸਪੀਰੀਅੰਸ ਅਗਲੇ 3 ਦਿਨ ਦਾ ਹੋਰ ਮਲੇਸ਼ੀਆ ਦੇ ਵਿੱਚ ਉਹ ਵੀ ਤੁਹਾਨੂੰ ਆਪਾਂ ਸਾਰੇ ਦਾ ਸਾਰਾ ਦਿਖਾਵਾਂਗੇ ਪਰ ਵੀਡੀਓ ਦੇਖਦੇ ਰਹਿਣਾ ਜ਼ਰੂਰ ਸਾਰਿਆਂ ਨੇ ਜੀ।